रहीम अस्सलाम वालेकुम वेलकम करते हैं ਤੁਹਾਡਾ देसी फैमिली फ्लेवर चैनल ਤੇ। और ਅੱਜ ਦੀ ਸਾਡੀ ਰੈਸਿਪੀ ਆ ਖੱਟੀ ਮਿੱਠੀ ਅੰਬੜੀ ਦੀ ਚਟਨੀ। खट्टी भी अलग से बनावांगे और मीठी लगदे जो अंबड़ी दे पहले छिलका उतार लेना। पहले ਉਹਦੇ छिलके उतार लेने अच्छी तरह छिल के ਤੇ ਫਿਰ ਉਹਨੂੰ ਮੈਂ ਕੀਤਾ ਵਾ ਕ੍ਰਸ਼। ਫਿਰ ਇਸ ਤਰ੍ਹਾਂ ਕਰਕੇ ਉਹਨੂੰ ਕ੍ਰਸ਼ ਕਰ ਲਿਆ। ਆ ਤੁਸੀਂ ਦੇਖ ਸਕਦੇ ਹੋ ਸਹੀ ਤਰੀਕੇ ਨਾਲ ਕ੍ਰਸ਼ ਕਰਕੇ। ਕਈ ਲੋਕੀ ਚਾਪਰ ਦੇ ਵਿੱਚ ਇਹਨੂੰ ਕਰ ਲੈਂਦੇ, ਚੌਪ ਕਰ ਲੈਂਦੇ ਆ। ਕਈ ਲੋਕ ਇਸ ਤਰ੍ਹਾਂ ਕੁੰਡੀ ਡੰਡੇ ਦੇ ਨਾਲ ਕੁੱਟ ਕੇ ਚਟਨੀ ਬਣਾ ਲੈਂਦੇ ਆ। ਮੈਂ ਥੋੜੀ ਚੌਪ ਕਰ ਲਈ ਹੈ ਕਿ ਕਿਉਂਕਿ ਕੁੰਡੀ ਡੰਡੇ ਦੇ ਨਾਲ ਕੁੱਟਣੀ ਥੋੜੀ ਜਿਹੀ ਆਸਾਨ ਹੋ ਜਾਏਗੀ। और कुछ बनावांगे प्याज वाली और खट्टी मिठी प्याज वाली भुनी हुई चटनी, अंबड़ी प्याज दी भुनी चटनी। कुछ बनावांगे मिठी चटनी जैम टाइप दे नाल। बिस्मिल्लाहिर्रहमानिर्रहीम। 1.5 कप ਦੇ ਅੰਦਰ ਮੈਂ ਚੀਨੀ ਦਾ ਪਾਤਾ ਫਰਾਈ ਪੈਨ ਦੇ ਵਿੱਚ। ਹੁਣ ਅੰਬੜੀ ਕ੍ਰਸ਼ ਕੀਤੀ 1.5 ਕੱਪ ਅੰਬੜੀ ਦਾ। ਮਿਲਡ ਹੋ ਕੇ ਖੁਦ ਪਾਣੀ ਛੱਡਣਾ, ਉਹਦੇ ਵਿੱਚ ਹੀ ਪਾ ਦੇਣਾ। ਲਾਗੀਆਂ ਮੈਰ ਨਹੀਂ ਕੀਤੀਆਂ, ਹੁਣ ਮੈਨੂੰ ਥੋੜੀਆਂ ਲੱਭੀਆਂ ਪੈਣੀਆਂ। ਤੁਸੀਂ ਲਾਗੀ ਤੇ ਗਲਾਸ ਨਹੀਂ ਹੁੰਦੀ ਥੋੜਾ ਜਿਹਾ ਮਸਾਲਾ ਠੀਕ ਬਰਾਬਰ ਤੇ ਲਗੇ ਇਹਦੇ ਨਾਲ ਨਾ ਥੋੜਾ ਕਲਰ ਜ਼ਿਆਦਾ ਅੱਛਾ ਆਵੇਗਾ। ਇਹਦੇ ਅੰਦਰ ਨਮਕ, ਕਾਲਾ ਨਮਕ और मिर्च। ਅਸੀਂ ਜ਼ਿਆਦਾਤਰ ਤੇ ਬਟਰ ਮਿਰਚ ਖਾਂਦੇ ਹਾਂ। ਪਹਿਲੇ ਮੈਂ ਸ਼ੁਰੂ ਤੋਂ ਹੱਥ ਨਾਲ ਕੋਟੀ ਮਿਰਚਾਂ ਬਣਾਈਆਂ ਤੇ ਹੁਣ ਕਦਰ ਮਿਰਚ ਦੇ ਤੇ ਆ ਗਈ। ਫਿਰ ਵਿੱਚ ਅੰਬੜੀ ਜਿਹੜੀ ਕੱਦੂ ਕ੍ਰਸ਼ ਕੀਤੀ ਹੋਈ ਹੈ ਅੰਬੜੀ ਉਹ ਪਾ ਲੈਣੀ ਕੀਤੀ ਹੈ ਵਿੱਚ। ਇਸ ਤਰ੍ਹਾਂ ਦੀ ਹੋ ਗਈ ਆ। ਹੁਣ ਇਹਨੂੰ ਥੋੜਾ ਜਿਹਾ ਬਸ ਇਸ ਤਰ੍ਹਾਂ ਦੀ ਕੁੱਟ ਕੇ ਬਰੀਕ ਕਰ ਲਈ। ਹੁਣ ਇਹਨੂੰ ਨਾ ਥੋੜਾ ਹਲਕਾ ਜਿਹਾ ਰੋਸਟ ਕਰਨਾ, ਜ਼ਿਆਦਾ ਰੋਸਟ ਨਹੀਂ ਕਰਨਾ, ਹਲਕਾ ਜਿਹਾ ਇਹਨੂੰ ਰੋਸਟ ਕਰਨ ਦੇ ਅੰਦਰ ਘਿਓ ਐਡ ਕਰ ਲਗੇ। 1 ਕੱਪ ਭਰ ਕੇ ਘਿਓ ਦਾ ਪਾਇਆ। ਚਟਨੀ ਬਣਾਈ ਸੀ ਉਹ ਐਡ ਕਰ ਲਈ। ਸਹੀ ਉਹ ਕੱਚੀ ਖਾਣੇ ਅੱਛੀ ਫਰਾਈ ਕਰਕੇ ਖਾ। जीरे का तड़का भी लग जाता वा। बोलो मैं थोड़ा ना हफ्ते रख लिया ऊपर नीचे जीरे वाला गर्मी। और कोशिश करते थोड़ी मिल जाए। हरिया मिर्चा धनिया के अंदर हरिया मिर्चा ज्यादा नहीं भुनी दे, हल्की जी ना रोस्ट करेगा। बस हम गैस बंद कर दिए। बहुत हो गई चटनी नाल बेचारी ना। हुण इहनूं पहले कुट के फिर इहनूं भुन्निया साड़िया। चटनी ना कितना जुल्म होया। ਆ ਵਾ ਜੀ ਸਾਡੀ ਅੰਬੜੀਆਂ ਦੀ ਚਟਨੀ ਦੀ ਫਾਈਨਲ ਲੁੱਕ। ਆ ਵਾ ਮਿੱਠੀ ਖੱਟੀ ਮਿੱਠੀ ਚਟਨੀ ਅੰਬੜੀਆਂ ਦੀ ਤੇ ਆ ਵਾ ਖੱਟੀ ਚਟਨੀ ਅੰਬੜੀਆਂ ਦੀ, ਲੂਣ ਮਿਰਚ ਮਸਾਲਾ ਪਿਆਜ਼ ਵਾਲੀ ਔਰ ਜ਼ੀਰੇ ਦੇ ਤੜਕੇ ਵਾਲੀ ਆ ਵਾ। ਔਰ ਜਿੱਦਾਂ ਅਸੀਂ ਤੁਹਾਨੂੰ ਦੱਸਿਆ ਵਾ ਬਹੁਤ ਈਜ਼ੀ ਰੈਸਿਪੀਆਂ ਨੇ ਮਿੱਠੀ ਚਟਨੀ ਦੀ ਤੇ ਖੱਟੀ ਮਿੱਠੀ ਚਟਨੀ ਦੋਵਾਂ ਦੀ। ਔਰ ਸਾਡੀ ਚੈਨਲ ਨੂੰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਕੇ ਸਾਨੂੰ ਦੱਸੋ ਕਿ ਸਾਡੀ ਵੀਡੀਓਜ਼ ਕਿੱਦਾਂ ਦੀਆਂ ਬਣਨ ਡਈਆਂ ਨੇ। ਸਾਨੂੰ ਸਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸਾਨੂੰ ਸਪੋਰਟ ਕਰੋ ਔਰ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਲਾਜ਼ਮੀ ਕਰਿਓ। ਉਹਨਾਂ ਟਾਈਮ ਤੱਕ ਅੱਲਾ ਹਾਫਿਜ਼ ਔਰ ਮਿਲਦੇ ਹਾਂ ਨੈਕਸਟ ਰੈਸਿਪੀ ਦੇ ਨਾਲ ਤੁਹਾਨੂੰ ਕੱਲ੍ਹ।